साजन लोको प्रेजेंट बजाज का भरम बन जाता है, हकीकत बन जाता है।
इस बार से स्वामी जी का हुक्म है कि अज कोई मेरी वाल भाई पढ़ के सुनाओ राजा खबी खानी ਮੱਖਣੀਆਂ ਦੇ ਨਾਲ ਲੱਕੀ ਦੀ ਪਾਲਣਾ ਹੋਣ ਲੱਗੀ ਤਾਂ ਫਿਰ
ਖੋਸ਼ ਵਸ ਵਰਕੇ ਚ ਖੋਸ਼ ਨਾਮ ਹੈ ਸੋਲਾਂ ਦਾ। ਸੋਲਾਂ ਦਸ ਵਿੱਚ ਜਦੋਂ ਹੋਈ ਸੋਹਣੀ ਜੈਸੀ ਸੋਹਣੀ ਵਿੱਚ ਹੋਈ ਨਾ ਜਹਾਨ ਸੀ। ਉਹਦਾ ਨਾਮ ਅੱਗੇ ਤਾਂ ਸੋਹਣੀ ਕਰਿਆ ਸੀ, ਉਹਦੇ ਜੈਸੀ ਕੋਈ ਸੋਹਣੀ ਨਹੀਂ ਸੀ। ਇਹ ਰੱਖ ਲਓ ਹੋ ਤੁਸੀਂ ਭਗਵਾਨ ਦਾ ਰੂਪ ਬ੍ਰਹਮ ਵਾਲੇ ਪਾਸੇ, ਇਹਦੇ ਜੈਸਾ ਕੋਈ ਸੋਹਣਾ ਹੈ। ਉਹਦੀ ਜੇ ਉਸਤਤੀ ਕਰੀਏ ਕਿਆ ਕਰ ਸਕਦੇ ਹਾਂ, ਕੱਬ ਕਲਾ ਵਾਲੇ ਨੇ ਕਰੀਏ, ਬਰਮ ਵਾਲੇ ਪਾਸੇ ਲੱਗਦੀ ਜਾਂਦੀ ਹੈ, ਬਜਾਜ ਵਾਲੇ ਪਾਸੇ ਵੀ ਲੱਗਦੀ ਹੈ, ਪਰ ਅਸੀਂ ਨਹੀਂ ਸੋਈ ਕੱਬ ਕਲਾ ਹੈ। ਭਗਵਾਨ ਜੀ ਕਰਦੇ ਨੇ ਉਸਤਤੀ ਹੈ ਦਿਨਾਂ ਦੇ ਸਵਾਦ ਛੱਡ ਬਿਨਾਂ ਤੇਖ ਤੋਂ, ਪਰ ਨਾਮ ਉਹਦਾ ਸੋਹਣੀ ਸੋਹਣੀ ਹੈ ਹਰੇਕ ਤੋਂ। ਉਹ ਪਰਮਾਤਮਾ ਜਿਹੜਾ ਵੀ ਜਿਹੜਾ ਸੁਣਾ ਹੈ ਇੱਥੇ ਕਰਨਾ ਬਰਮ ਵਾਲੇ ਪਾਸੇ, ਦਿਨਾਂ ਦੇ ਸਵਾਦ ਛੱਡ ਬਿਨਾਂ ਤੇਖ ਤੋਂ, ਨਾਮ ਉਹਦਾ ਸੋਹਣੀ ਸੋਹਣੀ ਹੈ ਹਰੇਕ ਤੋਂ। ਪਹਿਲੀ ਸ਼ਹੀਦ ਰੱਖਣੀ ਬਹੁਤ ਧੱਕਾ ਵੀ, ਸੋਲੋ ਸਿਮਤ ਕੋਮਲ ਦੇ ਅੰਗਾਂ ਨੂੰ ਪੱਕਿਆ ਪਿਆ ਹੁਣ ਮੇਵਾ ਰੁੱਖਦਾ ਸ਼ੇਸ਼ਨਾਥ ਜੈਸਾ ਹੈ ਸਰੂਪ ਗੁੱਤ ਦਾ। ਅਸੀਂ ਤੇ ਹੁਣ ਲੋੜ ਕੀ ਕੋਈ ਅੰਗਾਂ ਦੀ, ਸੋਲੋ ਸਿਮਤ ਕੋਮਲ ਦੇ ਅੰਗਾਂ ਦੀ। ਉਹਦਾ ਵਾਲਾਂ ਵਿੱਚ ਰੰਗ ਭਾਗਦਾ ਸੁਨਹਿਰੀ ਹੈ, ਭਾਲ ਕੋਲ ਪਾਟੀ ਵੀ ਜੁੜ ਪਕੈਰੀ ਹੈ, ਕਹਿੰਦੀ ਉਹ ਜੌਹਰ ਜੈਸੇ ਮੋਰ ਫੰਘਾ ਵੀ, ਮੋਰ ਫੰਘ ਦਾ ਮੁਕਤ ਨਾ ਭਗਵਾਨ ਦੇ ਸਿੱਟੇ। ਉਹ ਸੋਹਣੀ ਦੇ ਸਿਰ ਤੇ ਜਿਹੜੇ ਵਾਲ ਹੈ ਉਹ ਜੈਸੇ ਮੋਰ ਫੰਘਾ ਦੇ, ਉਹ ਜਿਹੜਾ ਬੁਰਾਈ ਹੁੰਦੀ ਹੈ ਨਾ ਮੋਰ ਫੰਘ ਦੀ, ਉਹਦੇ ਵਿੱਚ ਸੁਨਹਿਰੀ ਰੰਗ ਦਾ ਭਾਸ ਪੈਂਦਾ ਹੈ। ਤੇ ਭਗਵਾਨ ਦੇ ਮੋਰ ਫੰਘੀ ਲੱਗੇ ਨਾ ਮੋਰ ਦੇ ਉੱਤੇ, ਪੈਸੀ ਕਹਿੰਦੀ ਉਹ ਜੌਹਰ ਜੈਸੇ ਮੋਰ ਫੰਘਾ ਵੀ, ਸੁਣ ਲਓ ਸਿਹਤ ਕੋਮਲ ਦੇ ਅੰਗਾਂ ਵੀ। ਐਸੇ ਗਹਿਰਾਈ ਕੀਤੀ ਹੁੰਦੀ ਤਾਲੀ ਚੋਂ ਅੱਖਾਂ ਦੀ ਬਹੁਤ ਕਚਰੇ ਦੀ ਪਾਲੀ ਨੂੰ, ਪੁੱਤਰ ਦਾ ਰਸ ਹੋਰ ਹੈ, ਪੁੱਤਰ ਬਗੈਰ ਰਹਿਣ ਦਾ ਭਟਕਦਾ ਹੈ,
चिंता की रहती रहती हड्डियां ने रोक ली। यही चिंता की रहती है बना हड्डियां रेती लिया है मेरे पुत्र है नहीं, या मेरी पुत्र बना गति होगी, या पुत्र बना मैं की सोना लगता है। पुत्र बहुत वही चीज है, चिंता की रेती रहती हड्डियां ने रेत ली, वो लग जाए कमीने कालजा सर्द होगा, होर कोई है नहीं कि खराक है इसी सेहत की, पिछले कमीना लगने करके कालजा सरदा है, होर कोई या कोई सौडर की बोतल या कोई खराक या दही या कुछ पिछे कमीना ला रही है कालजा कर दिया नहीं करना, ऐसा खराक दुनिया है नहीं। पिछले कमीने कालजा सर्द होगा, होर कोई है नहीं कि खराक है इसी सेहत की, पिछले कमीना लगने करके कालजा सरदा है, होर कोई या कोई सौडर की बोतल या कोई खराक या दही या कुछ पिछे कमीना ला रही है कालजा कर दिया नहीं करना, ऐसा खराक दुनिया है नहीं। लग जाए कमीने कालजा सर्द होगा, ऐसी कोई नहीं कि खराक हो सेहत की, थोड़े दिन बीते करे उसके पुत्र होया, ऐसी आके कृपा हुई है देव ने इसकी, थोड़े दिनों के मगरों और अली बेग सरदार राजे के घरे एक लड़का होया। कैसे होया? अली बेग बैठा थी रात होया महिला में, जबी देर लगती बधाइया है चुनिया बच्चे का मुख हो गया आनंद चित, दान के हजारा गाइया मतिया पढ़ाइया है, काजी ने बुला के नाम रखिया इजित बेग, भाईचारे विच बहुत शीशा कराइया है, और पिस्ते बदान मिलजे खान का सवाल सिंह बचपन विच बहुत विद्या पढ़ाइया है। बाली आके दसदी है महाराज तुम्हारे घरे सोलह दे ना तुम्हारी इसवी दे लड़का हो गया। पातशाह ने बड़ी खुशी करी, दान च हजारा गाइया मतिया ये दान करिया, आपके भाईचारे को सदके या न्याजा करिया, उन्होंने फीसट करी, पिस्ते बदाम वो लड़के को खुराका मिलने लगदिया, पिस्ते बदाम मिल गए। खानदास बाल सिंह बचपन में बहुत विद्या पढ़ाया है, बचपन के लड़के ने विद्या बढ़िया पढ़ाइया, लड़का जोन वास्ता हो गया, पढ़िया लिखा थी तकरीर पढ़िया, बड़े बढ़िया किताबा पढ़िया, लहर होता व्यापारी व्यापार कर लेगी, कुछ उधर चीजा खरीद लिया, कुछ आपकी फरोख कर लिया, वाली देश सरदारा जाओ भाई व्यापार करो, कोई बिजनेस करे बिना काम नहीं चलता, अपनी चीजा उन्होंने मुल्खा चेस ले जाओ उधर ही लियाओ। तो व्यापारी कितने तैयार होया तो बच्चे किसी से आशा उठी यही व्यापारियां जाइए देश दुखे सारा सैर करके आइए, बल्क बखारा का मुझे देख जाइए, अपने बड़े है अपने नौकरा है। तो हम लड़का अली बेग सरदार कहता पिता जी मेरे दिल की आशा है इन्होंने व्यापारियों का जाके मैं देश देर का शहर करा, इन्होंने नाम मैं साल गुरु के अपना नावा ये वध करना दस मेरे होना छाली तेरे का दिल में कोई सारा दिल की लहर का दिल के तो लहर होगी किसी चीज की मैं फिल्म देखा उठे आई फिर जब तक देखता ही मैं चैनी है या किसी पुराने देश प्रदेश में जाइए या तकलीर वाले खान या मैं जानने जाना है वो ज्ञानी आदमी अभी मैं जान तो होता है भाई लहर के दिन नहीं ये दिल में जो लहर होती है कि मैं को किसी विदेशों का फैल करा किसी लहर होती है मैं पुलिस बन जा किसी लहर होती है मैं घुल लग जा किसी लहर होती है माहौल बन जा इस वास्ते दिल की जी लहर होती बड़ी मुश्किल है लड़का तैयार होता उन्होंने नाल से दिल में सारा दिल की लहर का शादी कह का लड़का कह रहा उसे पिता को देखा था वाह कैसे कह रहे सैर करने को जावना मेरे दिल को जलाना खिच पाया मशूक सिर से सजा से दे जवानी सूख दी सिर से सजा से दे जवानी सूख दी तेरा बंद मार खुले लहर वाओ दिल रोजा दिल दी लहर वाओ दिल रोजा दिल दी लहर वाओ देखने पहाड़ियां गोविंद चरने हरी वेद चरने मैं तो जाना पिता जी व्यापार करने ओ व्यापार करने तकना की हो दी आवने शहर गाओ तकना की हो दी आवने शहर गाओ दिल रोजा दिल दी लहर गाओ दिल रोजा दिल दी लहर गाओ तो रस थान में सूंगा गाए मैं सारे बदे सदे चक्कर लाए मैं सारे बदे सदे चक्कर लाए मैं दुनिया के चली एक दो बहर गाओ दिल रोजा दिल दी लहर गाओ दिल रोजा दिल दी लहर गाओ फुले दे मकान विच जग लातना आगी जग लातना इत बेईमान हो गया वो जातना हो गया वो जातना बालक बखार विच लहर गाओ दिल रोजा दिल दी लहर गाओ दिल रोजा
ਜਿਦਰ ਉਧਰ ਨੂੰ ਲੈ ਜੂਗਾ ਹੋ ਗਿਆ ਜਿਦਰ ਉਧਰ ਨੂੰ ਲੈ ਜੂਗਾ ਬਨ ਮਾਰੂ ਮੇਰੇ ਨਹਿਰ ਦਾ ਉਧਰ ਨੂੰ ਅਜਾਲਾ ਦੀ ਨਦੀ ਨਹਿਰ ਦਾ ਦਿੱਲੀ ਕਸ਼ਮੀਰ ਦੇਖਣਾ ਪੰਜਾਬ ਜੀ ਕੋਈ ਸਿੱਖ ਫਾਤ ਦਾ ਕਰਨਾ ਮਤ ਸੈਰ ਗੁਜਰਾਤ ਦਾ ਹਾਂਜੀ ਗੁਜਰਾਤ ਦਾ ਪਿਆਲਾ ਪਿਆਲਾ ਪਾਲਿਆ ਜਨਹਿਰੀਆ ਪਿਆਲਾ ਪਿਆਲਾ ਪਾਲਿਆ ਜਨਹਿਰੀਆ ਦਿਲ ਨੂੰ ਜਾਣਾ ਦਿਲ ਦੀ ਲਹਿਰਦਾ ਦਿਲ ਨੂੰ ਜਾਣਾ ਦਿਲ ਦੀ ਲਹਿਰਦਾ ਰਾਜਸਥਾਨ ਦੇ ਸੂਰ ਦਾ ਗਾਉਣ ਰਾਜੀ ਨਰੇਸਾਂ ਦੇ ਸੈਰ ਕਰਨੇ ਚਾਹੀਦੇ ਨਰੇਸਾਂ ਦੀ ਬੋਲੀ ਕਰਨੀ ਚਾਹੀਦੀ ਹੈ ਪਹਾੜੀਆਂ ਦੇ ਰਹਿੰਦੇ ਚੜਨੇ ਮੈਂ ਤਾਂ ਜਾਣਾ ਪਿਤਾ ਜੀ ਵਪਾਰ ਕਰਨੇ ਤੱਕਣਾ ਕੀ ਰੋਜ਼ ਆਪਦੇ ਸ਼ਹਿਰ ਦਾ ਆਹ ਤਾਂ ਸ਼ਹਿਰ ਦਾ ਵੇਖੇ ਨੂੰ ਦਿੰਦੇ ਦਿਲ ਨੂੰ ਇਸ਼ਾਰਾ ਦਿਲ ਦੀ ਲਹਿਰ ਦਾ ਖੁੱਲੇ ਦੇ ਮਕਾਨ ਵਿੱਚ ਜਗ੍ਹਾ ਲਾਟਣਾ ਹੈ ਜਿਸ ਬੇਈਮਾਨ ਹੋ ਗਿਆ ਉਹ ਚਾਟਣਾ ਉਹ ਬਾਲਕ ਵਖਾਰੇ ਵਿੱਚ ਨਹੀਂ ਲਹਿਰਦਾ ਲਾਟ ਜਾਂਦੀ ਨੀ ਉੱਥੇ ਦੱਸਦੇ ਦੁਆਰੇ ਲੋਕੋ ਦੀ ਹਰਗੂ ਦੀ ਬਾਦਸ਼ਾਹ ਨਹੀਂ ਉਰੇ ਨਿਰਾਕਾਰ ਦੀ ਆਸ਼ਨਾ ਪਹਿਲੇ ਬੇਚੈਨੀ ਹੁੰਦੀ ਹੈ ਵੀ ਵੇਖਾ ਮੈਂ ਉਸ ਨੂੰ ਖੁੱਲੇ ਦੇ ਮਕਾਨ ਵਿੱਚ ਜਗ੍ਹਾ ਲਾਟਣਾ ਹੈ ਲਾਟ ਜਾਂਦੀ ਨੀ ਨਿਰਾਕਾਰ ਦੀ ਖੁੱਲੇ ਦੇ ਮਕਾਨ ਵਿੱਚ ਜਗ੍ਹਾ ਲਾਟਣਾ ਹੈ ਉਹ ਜਿਸ ਬੇਈਮਾਨ ਹੋ ਗਿਆ ਅਚਾਟਣਾ ਬਾਲਕ ਵਖਾਰੇ ਵਿੱਚ ਨਹੀਂ ਲਹਿਰਦਾ ਦਿੱਲੀ ਕਸ਼ਮੀਰ ਦੇਖਣਾ ਪੰਜਾਬ ਜੀ ਦਿੱਲੀ ਕਸ਼ਮੀਰ ਜੇਲ ਮਰਾਵ ਚਨਾਬ ਦਰਿਆ ਨਾ ਇਹ ਮੈਂ ਬੜਾ ਦਰਿਆਵਾਂ ਦੇ ਮੈਂ ਸੈਰ ਕਰੂੰ ਹਿੰਦੁਸਤਾਨ ਦੇ ਸੂਹ ਦਾ ਗਾਉਣੇ ਮੈਂ ਸਾਰਿਆਂ ਵਿਦੇਸ਼ਾਂ ਦੀ ਚੱਕਰ ਲਾਉਣੇ ਮੈਂ ਉਹ ਤੱਕਣਾ ਕੀ ਰੋਜ਼ਗਾਰ ਦੇ ਸ਼ਹਿਰ ਦਾ ਪਿਤਾ ਜੀ ਆਹ ਬਰਫ ਪਹਾੜਾਂ ਨੂੰ ਦੇਖਿਆ ਹੀ ਹੈ ਮੈਂ ਵਿਦੇਸ਼ਾਂ ਦੇ ਸੈਰ ਕਰਕੇ ਆਉਂ ਵੇਖਣੇ ਪਹਾੜੀਆਂ ਦੇ ਵਹਿੰਦੇ ਚਰਨੇ ਮੈਂ ਤਾਂ ਜਾਣਾ ਪਿਤਾ ਜੀ ਵਪਾਰ ਕਰਨੇ ਹੋ ਗਿਆ ਬੇਚੈਨ ਇੱਕ ਦੋ ਪਹਿਰ ਦਾ ਇੱਕ ਦੋ ਪਹਿਰ ਦਾ ਮੇਰੇ ਦਿਲ ਨੂੰ ਇਸ਼ਾਰਾ ਉੱਠਿਆ ਮੈਂ ਬਰਫ ਪਹਾੜੇ 'ਚ ਨਹੀਂ ਰਹਿ ਸਕਦਾ ਖੁੱਲੇ ਦੇ ਮਕਾਨ ਵਿੱਚ ਜਗ੍ਹਾ ਲਾਟਣਾ ਚਿੱਤ ਬੇਈਮਾਨ ਹੋ ਗਿਆ ਉਹ ਚਾਰ
ਮੇਰਾ ਜਿਸ ਮਹਾਰਾਜ ਉਚਾਰਨ ਹੋ ਗਿਆ ਕਿਤੇ ਲੜਦਾ ਨਹੀਂ, ਮੈਂ ਇਹਨਾਂ ਦੇ ਨਾਲ ਵਪਾਰੀਆਂ ਦੇ ਜਾਊਂ, ਹੋ ਗਿਆ ਜਿੱਧਰ ਉਧਰ ਹੀ ਲੈ ਜੂਗਾ, ਨਾਲ ਮਾਤਾ ਪਿਤਾ ਦੇ ਵਿਛੋੜਾ ਕਈਆਂ ਆ ਗਿਆ ਦੇ ਲੈਣਾ, ਜਿੱਧਰੋਂ ਸਰ ਕਈ ਆਦਮੀ ਪ੍ਰਦੇਸ਼ਾਂ ਦੇ ਵਿੱਚ ਮਰ ਗਏ ਤੇ ਸਾਰੇ ਦੇ ਮਗਰ ਲੱਗੇ, ਜਿੱਥੇ ਸਾਹ ਕੱਢਿਆ ਇਸ਼ਕ ਪਾਤ ਦਾ ਕਰਨਾ ਮਸਤ ਸਹਿਰ ਗੁਜਰਾ ਕੁਦਰਤ ਨੇ ਲਿਆਉਣਾ ਵੀ ਉੱਥੇ ਰਹਿੰਦੇ ਪਿਆਲਾ ਭਰਿਆ ਜ਼ਹਿਰ ਦਾ ਤੈਨੂੰ ਇਸ਼ਾਰਾ ਦਿਲ ਦੀ ਲਹਿਰ ਦਾ, ਪਿਤਾ ਜੀ ਮੈਂ ਕਹਾਂ ਵਪਾਰੀਆਂ ਦੇ ਨਾਲ ਜਾਊਂ, ਅਲੀ ਵੇਗ ਸਰਦਾਰ ਦੇ ਗਿਰਦ ਹੋਏ ਦੇ ਲੜਕਾ ਪੈਦਾ ਹੋਇਆ, ਅਲੀ ਵੇਗ ਹੈਰਾਨਗੀ ਵਿੱਚ ਹੋਇਆ, ਇਹ ਬਾਤ ਦੀ ਕਹੀ ਪ੍ਰਚੰਡ ਮੇਰੇ, ਜਾਣਾ ਵਿੱਚ ਪ੍ਰਦੇਸ਼ ਦੇ ਬਹੁਤ ਔਖਾ, ਤੇਰੀ ਨਹੀਂ ਸਕੀਮ ਪਸੰਦ ਮੇਰੇ, ਤੈਨੂੰ ਕਿਹਨੇ ਸਿਖਾ ਕੇ ਤਿਆਰ ਕੀਤਾ, ਚਾਰ ਚੱਕ ਦੀ ਜੋੜ ਤੇ ਦੰਦ ਮੇਰੇ, ਦਰਖਾ ਜ਼ਿੰਦਗੀ ਦਾ ਇੱਥੇ ਚੱਲਦਾ ਸੀ, ਵਿੱਚ ਖੁਸ਼ੀ ਦੇ ਪੈਂਦੇ ਸੀ ਤੰਦ ਮੇਰੇ, ਬੈਠਾ ਬੈਠਾ ਮੈਂ ਦੇਊਂਗਾ ਰਾਜ ਤੈਨੂੰ, ਕਿਸ ਵਿੱਚ ਤੀ ਖਿਆਲ ਬਲੰਦ ਮੇਰੇ, ਜੇ ਤੂੰ ਗਿਆ ਪ੍ਰਦੇਸ਼ ਨੂੰ ਵੀਰ ਚੱਲਦਾ ਸੋਹਣੇ ਨੈਣ ਫਿਰ ਹੋਣਗੇ ਬੰਦ ਨੇ, ਬੇਟਾ ਮੈਂ ਤਾਂ ਤੂੰ ਮਾਤਾ ਹੋਇਆ ਫਿਰ ਤੈਨੂੰ ਕਿਹਨੇ ਸਿਖਾਇਆ, ਪ੍ਰਦੇਸ਼ਾਂ ਦੀ ਗੱਲ ਕਰ ਆਪਣੇ ਵਪਾਰੀ ਕੰਮ ਕਰਦੇ ਤੈਨੂੰ ਜਾਣ ਲੱਗੀ ਲੋੜ ਕੇ ਪਿਆਸ ਕਰ, ਜਿਹੜੀ ਚ ਰਹਿ ਗਿਆ ਮੇਰੇ ਦੋਵੇਂ ਨੇਤੇ ਤੋਂ ਲੇਖਾਂ ਦੀ ਜੋਤ ਹੈ ਨਾ ਬੱਚਾ ਹੋਇਆ, ਤੇ ਮੈਂ ਤੇਰੇ ਨਾਲ ਬੱਚ ਨਹੀਂ ਸਕਦਾ ਬੇਟਾ, ਖਬਰਾਂ ਪਿੱਛੇ ਨੂੰ ਮੋਚ ਆਵੇਗਾ, ਪਰ ਨਹੀਂ ਜਿਹੜਾ ਬੱਚਾ ਆਪਣੇ ਮਾਤਾ ਪਿਤਾ ਦੇ ਰਹੱਸ ਦਾ ਨਹੀਂ ਪਤਾ, ਮੇਰੇ ਕਿੰਨਾ ਰਾਤ ਜੋੜ ਗਿਆ ਖਬਰ ਮੈਨੂੰ ਕਿਵੇਂ ਲਿਆ ਮੇਰੇ ਨਾਲ ਕਿੰਨਾ ਪਿਆ, ਨਹੀਂ ਉਹਦੇ ਤੇ ਮਾਤਾ ਪਿਤਾ ਦਾ ਜੋੜਦੇ ਉਹਨੂੰ ਕੋਈ ਪਤਾ ਨਹੀਂ, ਇਹ ਮੇਰੇ ਤੇ ਕਿਸ ਤਰ੍ਹਾਂ ਮੈਂ ਪਿਤਾ ਜੀ ਮੈਂ ਤਾਂ ਜ਼ਰੂਰ ਜਾਊਂ, ਤਾਂ ਉਹਨਾਂ ਨੇ ਥਾਂ ਦੇ ਨਾਲ ਉਹ ਲੜਕਾ ਤਿਆਰ ਹੋ ਕੇ ਨਾ ਮਾਇਆ ਲੈ ਕੇ ਉਹ ਸੈਰ ਕਰ ਗਿਆ ਦੇਸਾਂ ਵਿਦੇਸਾਂ ਦਾ, ਦਿੱਲੀ ਕਸ਼ਮੀਰ ਕੇਰਲਾ ਕਿਸਾਨ ਮਸੂਰੀ ਧਾਰੀਆਂ ਦੇ ਤੇ ਕੁਦਰਤ ਨੇ ਜਾਣਾ ਕਿੱਥੇ ਤੋਂ ਗੁਜਰਾਤ ਸ਼ਹਿਰ ਦੇ ਵਿੱਚ ਪਹੁੰਚਦਾ ਸਾਰਾ ਦਿਨ ਦੇਖਾ ਭਲਾ, ਮਾਤ ਜਨਾਨੇ ਪੁੱਤਰ ਦਾ ਲਗਾਇਆ ਕਈ ਵਾਰ ਲੈ ਲਿਆ ਦਰਾਜਾ ਕਰਤ ਪਿਆਰ, ਮਾਤਾ ਪਿਤਾ ਨੂੰ ਕਰੇ ਜੀ ਪ੍ਰਣਾਮ, ਨਾਲ ਫਿੱਟੀਆਂ ਦਾ ਹੋ ਤੁਸੀਂ ਗੁਲਾਮ, ਜਾਂ ਹੋਰ ਕੀ ਮਨੋ ਕਰੇ ਤਮਾਮ, ਨਹੀਂ ਲਿਖੇ ਬਾਜ ਦੇ ਅਖਰ ਤਾਰਨੇ, ਜਦ ਦਿੱਲੀ ਦੀ ਤਾਲੂ ਬਾਨੀ ਸਰਕਾਰ ਨੇ ਫੇਰ ਕੇ ਰਾਜਪਾਲ ਨੂੰ, ਜਿੱਥੇ ਰਾਜ ਵੀ ਕਰਨ ਮਾਨ ਤਾਨ ਨੂੰ, ਉਦੋਂ ਪਿੱਛੋਂ ਆ ਕੇ ਹੁੰਦਾ ਉਸ ਥਾਨ ਨੂੰ, ਜਿੱਥੋਂ ਆ ਰਹੀ ਪਲੇਰ ਮਾਰ ਦੇ ਉਡਾਰੀ ਹੈ, ਫਿਰ ਵੇਖਾਂਗੇ ਬਣਈ ਤੇ ਕਰਨ ਕੀ ਸਾਰੀ ਹੈ, ਕਮਾਲ ਸਾਰਾ ਤੀਰ ਕਮਾਲ ਸਾਰਾ ਤੀਰ ਮੇਰੇ ਸਾਰਾ ਦਿਨ ਸ਼ਹਿਰ ਤੋਂ ਸੁਣੀਰ, ਪੰਡ ਕਾਜ ਵਿੱਚ ਸਾਰੇ ਦੇ ਸਾਰੀ ਲਾਏ ਦੇਖਦੇ ਪਹਾੜੀਆਂ ਦੇ ਅੰਦ ਚਾਲਨੇ, ਜਾਂਦੇ ਦਿੱਲੀ ਦੀ ਤਾਲੋ ਬਾਨੀ ਸਾਰ ਤਾਲਨੇ, ਕਸ਼ਮੀਰ ਦਿੱਲੀ ਕਾਂਗੜਾ ਆਗਰਾ ਸਮਾਨ ਕੇਰਲਾ ਇਹ ਚਾਲੀ ਸਾਰੇ ਵਪਾਰੀ ਫਿਰਦੇ ਪੈਰ ਕਰਾ ਕੇ ਕਿੱਥੇ ਆ ਗਏ, ਤੰਬੂ ਗੱਡ ਤੇ ਕਨਾਟ ਪਾਸੇ ਪਾਣੀਆਂ, ਉੱਠਾਂ ਘੋੜਿਆਂ ਨੂੰ ਪਿਆਉਣ ਲੱਗੇ ਪਾਣੀਆਂ, ਤੁਹਾਡੇ ਕੋਲੇ ਸਾਰੀ ਦੱਸਾਂਗੇ ਕਹਾਣੀ, ਸੋਚ ਸੋਚ ਕੇ ਮਾਸ ਪਾਉਣੇ ਸੰਤ ਪਾਣੇ, ਜਾਂਦੇ ਦਿੱਲੀ ਦੀ ਤਾਂ ਵਾਲੀ ਸੈਰ ਕਰਨੇ, ਗੁਜਰਾਤ ਸ਼ਹਿਰ ਪਹੁੰਚ ਗਿਆ ਰਾਜ ਪਾਤਸ਼ਾਹ ਦਾ ਲੜਕਾ ਕੋਈ ਸ਼ਰਮਾਇਆ, ਉਹ ਆਪਦੇ ਲੋਕਾਂ ਨੂੰ ਕਹਿੰਦਾ ਵੀ ਜਾਓ ਮੇਰਾ ਚਿੱਤੋਂ ਰਾਤ ਆ, ਜਾਓ ਗਾਂ ਕਰਨਾ ਕੱਢ ਕੇ ਲਿਆਓ ਪਲਾਟਾਂ ਨੂੰ ਲਿਆਓ ਗਾਂ ਕਹਿੰਦੇ,
ਹੁਣ ਸ਼ਾਹ ਨੇ ਗੁਜ਼ਾਰ ਦਾ ਗਵਾਈ ਆ ਉਧਰ ਬੜੇ ਗਵਾਈ ਆਪਣੇ ਚੱਲ ਚੱਲ ਕੇ ਲਾਏ ਤੇਰੇ
ਮੋਟੀ ਮਰਿਆ ਦੇ ਵਪਾਰ ਨੂੰ ਲਾਮਣਾ ਨੀ ਚਿਰ ਥੋੜੇ ਚਿਰ ਚੱਲਿਆ ਇੱਥੇ ਮੈਥੋਂ ਪਹਿਲਾਂ ਕਿਸੇ ਹੋਰ ਜਾਣੇ ਨਾ ਸਿਕਾਰ ਨੂੰ ਕੋਈ ਵੀਰੇ ਮੋਟੀ ਮਰਿਆ ਦੇ ਵਪਾਰ ਕਰਨੀ ਫਿਰਦਾ ਹੈ ਪਰ ਅਸਲੀ ਜਿਹੜਾ ਜੀਜਾ ਹੈ
ਮੋਦੀ ਵਾਲਾ ਵਪਾਰ ਸਾਨੂੰ ਅੱਜ ਅਸੀਂ ਕਰਾਂਗੇ, ਤੂੰ ਇੱਥੇ ਬੈਠੀ ਰਹੀ ਤੇ ਮੈਂ ਉਹ ਜਾ ਕੇ ਸੱਦ ਲਿਆਵਾਂ, ਉਹ ਸ਼ਿਕਾਰ ਨੂੰ ਰੁਕ ਜਾਂਦਾ ਹੈ। ਸੋਹਣੇ ਵਾਲੇ ਲੋਕ ਸੀ ਸਿਰੇ ਕਾਲਜੇ ਤੇ ਆਕਰ ਗੱਲ ਸੁਣਾਉਣ ਦਾ ਬੈਠਾ ਜਿੱਤ ਰਹੇ ਉਹਦੇ ਜਿੰਦ ਜਿਵੇਂ ਕਦੋਂ ਵੇਖ ਲੈਣਾ ਗੁਰੂ ਨੇ ਕਦੋਂ ਵੇਖੀ ਮੈਂ ਤਾਂ ਵੇਖੀ ਮੇਰਾ ਜਿਹੜਾ ਜਾਸੂ ਹੈ ਮੇਰਾ ਜਿਹੜਾ ਦੋਸਤ ਹੈ ਮੈਂ ਉਸ ਨੂੰ ਰੁਕਾਵਾਂ। ਇੱਕ ਫੋਟੋ ਐਸੀ ਰਚੀ ਹੋਈ ਆ ਓਏ ਮੋਰੀ ਉਹ ਤੈਨੂੰ ਵਿਖਾਈਏ ਕੁਰਸੀ ਦਾ ਹੀ ਆ ਜਿੱਤ ਵੇਖ ਦੀ ਹੋਰ ਜਿਹੜੇ ਵਪਾਰੀ ਉਹ ਬੈਠੇ ਹੈ ਉਹ ਥੋੜੇ ਜਿਹੜੇ ਉਹ ਬੈਠੇ ਹੈ ਉਹ ਆ ਕੇ ਖੇਲੀ ਉਹ ਮੌਕਾ ਦਊ ਹੈ ਜਦੋਂ ਮੈਂ ਆਪਦੇ ਦੋਸਤ ਨੂੰ ਬੁਲਾਵਾਂ ਉਹ ਬੁਲਾਵਾਂ। ਇਹ ਜਿੱਤੇ ਕਹਿੰਦਾ ਹਾਂਜੀ ਇਹ ਤੇਰੇ ਕੋਲ ਯਾਰ ਭਾਗਾ ਗੁਰੂ ਜੀ ਦਾ ਤੈਨੂੰ ਆਖਾਂ ਵੀ ਭਾਂਡੇ ਖਰੀਦ ਲਿਆ ਤੂੰ ਖਾਲੀ ਬੁਲਾਇਆ ਤੈਨੂੰ ਦੁਕਾਨ ਨੇ ਖਾਈ ਜਾਂ ਗੁਰੂ ਸੀ ਕੋਈ ਆਪਣਾ ਹਾਥੀ ਘੋੜਾ ਲੈਗਾ ਮਸਤਾਨਾ ਹੋ ਜਾਂਦਾ ਜਦੋਂ ਮਾਸੂ ਦੀ ਜਾਨ ਲਾਉਣਾ ਇੱਥੇ ਮਾਸੂ ਚੱਲਦਾ ਸੁਖਨਾ ਨਾਲ ਇਹਦਾ ਹੈ ਜਿਹੜਾ ਇਹ ਤੋਂ ਸੱਜੀ ਨਾਤਾ ਹੈ ਡਿੱਗਣਾ ਹੈ ਖੱਬੀ ਇਹ ਫਿਰ ਪਾਸ ਹੈ ਦੋਵਾਂ ਦਾ ਸੁਖਨਾ ਦੋਵੇਂ ਰਲ ਕੇ ਇੱਕ ਨਾਲੀ ਚੱਲਦੀ ਉਹਦੇ ਸਾਰੇ ਪਾਸ ਆਉਣਾ ਹੈ ਸਤਿ ਸ਼੍ਰੀ ਅਕਾਲ।
हौली हौली चाहते ना पल खोली कोकला समान ऐसा निशा हौली हौली बोलती है जैसे कोई का वाल ऐसा जिंदा आवाज है की बती है चल गई ना मैं तेरे वफासी रहा जीवन जी हमारे का नहीं प्राण की कसम है प्राण देते मेरा असर कारण मेरी ये बात हो गया छत गए तेरी रोज के द्वारे थे गुरुवार का पूरे द्वारे थे जी सर जी तेरे मुकाबले हाँ गुरुवार के चंद्र में ना छत गए तेरी रोज के द्वारे थे जात हो गई आज मैं जहान खाए हे तेरा जात हो तो मेला लग गया तेरी कब्र स्थान पे हे तेरा उत्तर चंद्र की ना मिले तेरा तेरा कब्र आज तो मेले लगे हुए जो एक पास तू कर दिया ता हम सुनी गल याद की याद में प्रेमना लगे भी निकलना लगाई दिल जल वो की गल सुनाई वो गाड़ी सामने शादी की वो गला का सारे सुनिया और ऐसी गल सुनाता है वो तो प्रपत का आ जाना सुनी गल याद की याद में प्रेमना नहीं निकलना लगाई दिल जल की याद पूरा नहीं गले से सवरा लगे भी निकलना लगाई दिल जल की याद का इश्क तो इश्क होया देखने का पहला अंदर प्रेम जा गया मगर तो मैं आगे ने दुकान उठते थोड़ी फिर घर में मुराल चार चलती हम एक बड़ी बड़े बड़े मुराल चल चलती है दुकान इसी बड़े बड़े से जाने केला गुरु कहो उन वाज मार दिया गुरु वाज मार दिया होता हूँ तो अपने का पहला हो लेना जी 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 आइए जरा आ गया मन सदा पांडे बहुत खरीदने लेने नहीं रहा राम कहना दीदी जी मेरा सरार आ गया असी भांडे बड़े खरीद रहे हैं ऐसे दुकान के प्यारी ता थोड़ी जो आवाज गुरु मार देना फिर आपके घर के दुकान के प्यारी है जो ले दे काल के से लड़की जो सोई जो पावी है बजाय बचे ने के से थोड़े थोड़े पांच वाह है खाने पीने की बातें याद के सुंदर बंदे को बोलना दे वो लोग मुसलमान जो पकड़े जो हो बाजे और बाने में पर नहीं थी हो जो देखने मुझे गरीब मरना जोखा हो जाए नहीं ओ कुदरती दो ही पासी जोखा मांगी है कुनी ने काजे के लड़की जो सोनी ली यहाँ से जाले जालियाँ भी लाए दे हैं लेले कैसा पसना लगाओ दे हैं कटने के तार भी कुछ शान दो ही दी लड़की आ गई पाई तार भी कुछ बांध रहे हो प्यार से जालियाँ भी दे लाते हैं अच्छा के तुम तार तक आते दो लेना है हम मुझे तीन दे पहला दिन तो मुझे खाने दे हैं कटनी के तार भी कुछ शान दो ही दी काजे के लड़की जो सोनी ली देख दे भी मैं ना रकाए रखती देख दे रे जामती में चली उठती चलकना आने को ड्रावे लड़की पहुंचना लोग सोचो ही ना कपाल करने के लिए आ आता बजा है आ रही थी देखी देखी और आने को था के मूर्ति पहुंचना आज वो बात करे लड़की ने देखी वो आने को पत्थर के पाल का मर्जो हर दिया मेरे से काल के सेठ से बैठे मान नहीं काल के लड़की जो सोचोगी तो छाती से गया है बाजार लग गया मेरा दिल ऐसे खड़ी नहीं पर मेरा दिल ऐसा सज गया ऐसी तरह फोटो भी देखी ओ ग्राम ये जो ये जाने आ गए ना कब्र जी ओ मेरी गुजरात में बड़े कब्र जी ये तो भी तैयार देखी गई जल्दी देखी गई ये कब्र में होगा और ये कब्र बाजू है जरे बाजू में हट गया कोई पावन बाजू मेरी गुजरात में बड़े कब्र जी रेतली शक्ल शरा बाग को मिली आज इसे कोई शब्द को सिर्फ निकल गया छुट गई आज तो मैं बात जाऊं मेरे एक ले कुएं दिखाया तो है देरियां शराब उसी के यहाँ मुलाकात की देरियां वो परमात्मा की जगह हो रहा है कई जगह ना वो जी सुती है उससे कम दी है उनके घर के आज छुट गई आज तो बस आज मैं शराब के नवाजे चल गया छुट गई आज तो नवाजा मेरियां वो एक ले कुएं दिखाया तो है देरियां देखली शक्ल शराब आग को मिली ये शराब की दाग थी वो मेरे को चली गई मैं ना मिले जरा मैं ना मिले जरा
ਕਿੱਥੋਂ ਕਿੱਥੋਂ ਜਾਈ ਸਕਦੀ ਹੈ ਚੱਕ ਕੇ ਬਚੂ ਕੀ ਮਸਤ ਐਸੀ ਗੈਰ ਮਸਤੂ ਲੱਗਦਾ ਨਾ ਪਤਾ ਪੈਰੀ ਜਾਲ ਖਾਣੀ ਦੀ ਉਹ ਕਾਰਜੋ ਕੇ ਲੜਦੀ ਜ਼ਰੂਰਤ ਹੋਏਗੀ ਤਾਂ ਉਹਨੇ ਵੇਖਿਆ ਪਹਿਲਾਂ ਵਰਤ ਦੇਣਗੇ ਅਸੀਂ ਤੁਸੀਂ ਜਾਗਦੇ ਕਿੱਦਾਂ ਮੇਰੀ ਮਾਂ ਵੀ ਤੁਸੀਂ ਆਪ ਵੀ ਨਾਲ ਆ ਕੇ ਜਾਓਗੇ ਮੇਰਾ ਪਿਤਾ ਆ ਗਿਆ ਉਹਨੂੰ ਕਹਿ ਦੀ ਤੁਸੀਂ ਇਹ ਭਾਂਡੇ ਖਰੀਦਣੇ ਬੜੇ ਮੁਸ਼ਕਿਲ ਆ ਸਾਡੀ ਦੁਕਾਨ ਦੇ ਚਲੇ ਜਾਓ ਉਹ ਤੁਸੀਂ ਖੜੇ ਆ ਉਹ ਕਹਿੰਦੇ ਉਹਦੇ ਦੀ ਕਮਾਈ ਵਿੱਚ ਉਹਦੇ ਲਈ ਦੁਕਾਨਦਾਰ ਜਾਗਦਾ ਹੈ ਹੱਥ ਚੀਜ਼ ਲੈ ਮਰੀ ਸਮੋੜ ਕੇ ਲੱਗਦੀ ਦੁਕਾਨ ਸੋਹਣੀ ਦੇਖ ਕੇ ਦਰੋਦੇ ਅੱਡੀਆਂ ਦੇ ਵਿੱਚ ਲੋੜ ਕੇ ਭਾਈ ਸਾਹਿਬ ਕੀ ਕਰੇ ਜਾਓ ਸਲਾਹ ਕਹਿੰਦਾ ਜਿੰਦੇ ਵਾਲਾ ਜੀ ਕਮਾਈ ਜੀ ਆਉਂਦੇ ਜੀ ਦੁਕਾਨਦਾਰ ਕਿੱਥੇ ਜਾਣਾ ਜੀ ਤਾਂ ਤੁਹਾਰੇ ਪਾਸ ਆ ਗਈ ਹੋਰ ਦੁਕਾਨ ਤੇ ਜਾਂਦੇ ਹੋਈ ਨਹੀਂ ਚੱਲਦੇ ਪੱਖੇ ਤੇਰੀ ਲੱਗਦੀ ਦੁਕਾਨ ਤੋਂ ਹੀ ਦੇਖ ਕੇ ਸਜਾਉਟ ਵਿੱਚ ਆ ਗਏ ਅਸੀਂ ਦੌੜ ਕੇ ਅਸੀਂ ਤਾਂ ਜਿਹੜੀਆਂ ਦੁਕਾਨਾਂ ਹੋਰ ਸਾਡੇ ਨਿਗਾਹ ਚ ਰਹੀਆਂ ਬਸ ਇੱਥੇ ਕਿੱਥੇ ਆਉਣਾ ਸੀ ਉੱਥੇ ਆ ਗਏ ਆਹ ਸ਼ਰੀਰ ਉੱਥੇ ਜਿਹੜੀ ਤੇਰੀ ਗਿਰਦਾ ਲੈ ਜਿਹੜੇ ਪੱਖੇ ਚੱਲਦੇ ਆ ਇਹਨੂੰ ਵੇਖ ਕੇ ਅਸੀਂ ਮਸਤ ਹੋ ਗਏ ਇੱਥੇ ਬੈਠੇ ਹਾਂ ਜੇ ਤੈਨੂੰ ਸੱਤ ਆਦੀਆਂ ਨੇ ਬੈਠਿਆ ਤਾਂ ਰਹੀ ਨੇ ਦੁਨੀਆਂ ਸਾਨੂੰ ਭਾਂਡੇ ਦੇ ਕਰਕੇ ਅਹਿਸਾਸ ਦਿਲ ਕੱਢ ਕੇ ਫਰਾਇਆ ਇੱਧਰ ਹਮਾਰੇ ਭਾਂਡੇ ਆ ਇੱਧਰ ਤੁਹਾਰੇ ਆਧਾਰ ਦਾ ਕਰਜਾ ਸਿਰ ਚੜਦਾ ਭਾਂਡੇ ਦਾ ਤੁਲੇ ਗੁਜ਼ਾਰਾ ਦੇਖਾ ਵਾਲਾ ਕਹਿ ਦੀ
ਰੁਪਈਆ ਪੰਜ ਸੱਤ ਲੱਖ ਜੀ, ਪੰਜ ਸੱਤ ਲੱਖ ਜੀ, ਵੇਚ ਤੇ ਸੁਤਰ ਛੱਡਿਆ ਨਾ ਕੱਖ ਜੀ। ਕਰਾ ਗਿਹਾਨੀ ਨੇ ਬਾਰਾਂ ਵਾਲੇ ਚੱਕ ਤੇ ਦਵਾਨੀ ਨੇ, ਤੂੰ ਪਿੱਛੋਂ ਕੰਮ ਚੱਲ ਪਿਆ ਉਧਾਰ ਦਾ, ਚੱਲ ਗਿਆ ਸੀ ਘਰ ਜੱਟ ਲੈ ਘੁਮਿਆਰ ਦਾ, ਲੱਗਿਆ ਰੱਖਣ ਰੋਜਨਾ ਗਰਾਨੀ ਨੂੰ, ਰੋਜਨਾ ਗਰਾਨੀ ਨੂੰ, ਬਾਰਾਂ ਵਾਲੇ ਚੱਕ ਤੇ ਦਵਾਨੀ ਨੇ। ਉਹ ਸਾਰਾ ਹੀ ਖਿਲਰ ਗਿਆ ਹੈ ਜਲੂਸ ਜੀ, ਅੜ ਗਈ ਉਧਾਰ ਚ ਕੱਲੇ ਦੀ ਪੂਛ ਜੀ। ਗਵਾਲ ਸਿੰਘਾ ਰਾਤਲਾ ਭਵਾਨੀ ਨੇ, ਰਾਤਲਾ ਭਵਾਨੀ ਨੇ, ਬਾਰਾਂ ਵਾਲੇ ਚੱਕ ਤੇ ਦਵਾਨੀ ਨੇ। ਪੰਜਾਂ ਸੱਤਾਂ ਵਾਲੇ ਵੇਚ ਕੇ ਖਿਆਲੇ ਜਿਹੜੇ ਪੰਜਾਂ ਸੱਤਾਂ ਅੰਨਿਆਂ ਨੂੰ ਆਨੇ ਚ, ਜਿਹੜੇ ਪੰਜਾਂ ਸੱਤਾਂ ਰੁਪਈਆਂ ਵਾਲੇ ਉਠਿਆਨੀ ਚ, ਘੰਟੇ ਪਿੱਛੋਂ ਆ ਗਏ ਤੁਲੇ ਦੇ ਮਕਾਨ ਤੇ, ਭਾਂਡੇ ਹੋਰ ਦੇਵੋ ਵੇਚਣੇ ਦੁਕਾਨ ਤੇ, ਸੋਹਣੀ ਆ ਕੇ ਬੋਲਦੀ ਮਦਰ ਬਾਨੀ ਨੂੰ, ਸੋਹਣੀ ਬੜਾ ਮਿੱਠਾ ਬੋਲਦੀ ਹੈ, ਤੁਹਾਡਾ ਮਾਲ ਅਸੀਂ ਕਰਾਂਗੇ ਫਰੋਗਤ, ਜੀਵ ਜਿਵੇਂ ਹੁੰਦਾ ਲਿਖਿਆ ਜੀਵ ਉਵੇਂ ਭੋਗਦਾ, ਪਰ ਗਾਗਰਾ ਚੋਂ ਠੰਡੇ ਜੇ ਪਲਾ ਦੇ ਪਾਨੀ ਨੂੰ, ਬਾਰਾਂ ਅੰਨਿਆਂ ਵਾਲੇ ਚੱਕ ਤੇ ਦਵਾਨੀ ਨੂੰ, ਸੋਹਣੀ ਫਿਰ ਭਰ ਕੇ ਗਲਾਸ ਲਿਆਈ, ਐਸਾ ਸਵਾਦ ਲੱਗੇ ਜਾਣੀ ਸ਼ਰਦਾਈ ਅੰਮ੍ਰਿਤ ਪਿਆ ਤਾਂ, ਅੰਮ੍ਰਿਤ ਪਿਆ ਤਾਂ ਜਗਿਆਸੂ ਨੂੰ ਬੁਲਾ ਲਿਆ, ਜਗਿਆਸੂ ਸੋਹਣੀ ਫਿਰ ਭਰ ਕੇ ਗਲਾਸ ਲਿਆਈ ਹੈ, ਐਸਾ ਸਵਾਦ ਲੱਗੇ ਜਾਣੀ ਸ਼ਰਦਾਈ ਹੈ, ਨਾਲੇ ਬੈਠੇ ਵੇਖਦੇ ਗਲੇ ਦੀ ਗਾਨੀ ਨੂੰ, ਬਾਰਾਂ ਆਨਿਆਂ ਵਾਲੇ ਚੱਕ ਤੇ ਦਵਾਨੀ ਨੂੰ। ਤੁਲਾ ਕਹਿੰਦਾ ਮੀਆਂ ਜੀ ਵਪਾਰੀ ਵਾਲੇ ਨੇ, ਮੀਆਂ ਜੀ ਹੱਦ ਕਰਦੀ, ਤੁਸੀਂ ਕੱਲ ਭਾਂਡੇ ਲੈ ਕੇ ਗਏ ਸੀ, ਅੱਜ ਫੇਰ ਆ ਗਏ, ਕਹਿੰਦੇ ਜੀ ਸਾਡੀ ਵੀ ਦੁਕਾਨ, ਅਸੀਂ ਵੀ ਕਿਉਂ ਮੁਨਾਫਾ ਕਮਾਉਂਦੇ ਹਾਂ, ਅੱਛਾ ਫਿਰ ਲੈ ਜਾਓ ਜਿਤਨੀ ਮਰਜ਼ੀ ਹੈ, ਲਿਆਉਂਦੇ ਆ ਹੋਰ ਵੇਚਦੇ ਆ ਹੋਰ ਜੀ, ਮਾਇਆ ਵਿੱਚ ਹੁੰਦੇ ਜਾਂਦੇ ਕਮਜ਼ੋਰ ਜੀ, ਪਰ ਆਸ਼ਕ ਨਹੀਂ ਸੋਚਦੇ ਅਕਲਦਾਨੀ, ਉੱਥੇ ਅਕਲਾਂ ਦਾ ਕੰਮ ਨਹੀਂ ਚੱਲਦਾ, ਉਹ ਵੇਚਣ ਵਾਲੇ ਹੋਰ ਬੁਆਏ ਆ ਉਹ ਲਿਆਉਣ ਵਾਸਤੇ, ਉਹ ਲਿਆ ਲਿਆ ਉਹਨਾਂ ਨੂੰ ਫੜਾਈ ਜਾਂਦੇ, ਉਹ ਚੁਕਾਈ ਜਾਂਦੇ, ਉਹ ਲਿਆਈ ਜਾਂਦੇ, ਥੋੜੇ ਜਿਹੇ ਲਿਆਉਣ ਲਿਆਉਂਦੇ ਨਹੀਂ ਜਾਸਤੇ ਢੰਗ ਰਿਹਾ ਸੋਹਣੀ ਦੇ ਦਦਾਰ ਵਾਸਤੇ, ਪਰ ਖੁਸ਼ ਰਹਿੰਦੇ ਆਸ਼ਕ ਕਰਾ ਕੇ ਹਾਨੀ। ਜਿਹੜਾ ਫਕੀਰ ਹੈ ਕਾਮਲੀ ਦਾ ਫਕੀਰ ਹੈ ਨਾ, ਉਹ ਲੋਕਾਂ ਤੋਂ ਹਾਨੀ ਕਰਾਉਂਦਾ, ਆਪਦੀ ਚਰਚਾ ਕਰਾਉਂਦਾ, ਇਵੇਂ ਆਸ਼ਕ ਹੈ। ਗੌਰਤਾ ਰੁਪਈਆ ਪੰਜ ਸੱਤ ਲੱਖ ਜੀ, ਵੇਚ ਕੇ ਸੁਤਰ ਛੱਡਿਆ ਨਾ ਕੱਖ ਜੀ। ਸੁਣੋ ਪ੍ਰੇਮ ਨਾਲ ਹਿਸਟਰੀ ਪੁਰਾਣੀ ਨੂੰ, ਬਾਰਾਂ ਆਨਿਆਂ ਵਾਲੇ ਚੱਕ ਤੇ ਦਵਾਨੀ ਨੂੰ। ਉਦੋਂ ਪਿੱਛੋਂ ਫਿਰ ਕੰਮ ਚੱਲ ਪਿਆ ਉਧਾਰ ਦਾ, ਚੜ ਗਿਆ ਸੀ ਕਰ ਗਿਆ ਤੁਲੇ ਕੁਮਿਆਰ ਦਾ, ਲੱਗ ਪਿਆ ਰੱਖਣ ਰੋਜ ਨਗਰਾਨੀ ਨੂੰ। ਕਿਉਂ ਇੰਨਾ ਮਾਲ ਬਾਦਸ਼ਾਹ ਦਾ ਲੜਕਾ ਲਟਾਇਆ, ਚਲੋ ਉਧਾਰ ਦੇ ਚਲੋ ਆਪੇ ਨਵਾਂ ਆ ਜੂ, ਪਰ ਹੁਣ ਨਿਗਾਹ ਰੱਖਣ ਲੱਗ ਗਿਆ ਵੀ ਕਿਤੇ ਪਰਦੇਸੀ ਹੈ ਚਲੇ ਨਾ ਜਾਣ। ਸਾਰਾ ਹੀ ਖਿਲਰ ਗਿਆ ਹੈ ਜਲੂਸ ਜੀ, ਅੜ ਗਈ ਉਧਾਰ ਚ ਕੱਲੇ ਦੀ ਪੂਛੀ। ਉਹਨਾਂ ਵਪਾਰੀਆਂ ਨੇ ਵੇਖਿਆ ਵੀ ਥੋੜ੍ਹਾ ਬਾਦਸ਼ਾਹ ਦਾ ਲੜਕਾ ਤੇ ਇਹਦਾ ਤੁਲੇ ਕੁਮਿਆਰ ਦੇ ਘਰੇ ਮੌਤ ਹੋ ਗਿਆ, ਆਪਾਂ ਨੂੰ ਨਾ ਕਿਤੇ ਪਾਗਲਾ ਪਾ ਲਏ, ਇਸ ਨਾਵੇਂ ਚ ਇਹਦੇ ਆਧਾਰ ਚ ਆਪਾਂ ਨਾ ਫੜੇ ਜਾਈਏ, ਇਹਦੀ ਪੁਲਿਸਾਂ ਨਾਲ ਮਿਲਿਆ ਹੋਇਆ ਬਾਦਸ਼ਾਹ ਵਰਗਾ ਕੁਮਿਆਰ ਹੈ ਤੇ ਆਪਾਂ ਇਹਨੂੰ ਘਰ ਰਹਿਣ ਦੇ, ਚਲੋ ਕੋਈ ਐਂਦੀ ਨਿਕਲ ਗਿਆ, ਕੋਈ ਐਂਦੀ ਨਿਕਲ ਗਿਆ, ਕੋਈ ਐਂਦੀ ਨਿਕਲ ਗਿਆ, ਉਹ ਖੱਟ ਤਾਂ ਉਹਨੇ ਆਪ ਹੀ ਵੇਚਤੀ, ਛੋੜ ਗਏ ਪ੍ਰਦੇਸ ਦੇ ਵਿੱਚ ਸਾਰੇ ਸੀਗੇ ਮਤਲਬਾਂ ਦੇ ਸਭੀ ਯਾਰ ਮੀਆਂ, ਮਾਇਆ ਨਾਲ ਪ੍ਰਦੇਸ਼ ਦਾ ਸੈਰ ਕਰ ਗਈ, ਬੜੀ ਲੁੱਟ ਗਏ ਮੌਜ ਬਹਾਰ ਮੀਆਂ, ਘਰੇ ਤੁਲੇ ਦੇ ਆਣ ਕੇ ਪੈਰ ਫੜਦਾ, ਉਹ ਮਾਲ ਦਿੱਤਾ ਵੀ ਬਹੁਤ ਆਧਾਰ ਮੀਆਂ, ਮੈਨੂੰ ਰੱਖ ਲਾ ਆਪਦਾ ਦਾਸ ਕਰਕੇ, ਕਰਜ਼ਾ ਅਸਾਂ ਦੇ ਸਿਰੋਂ ਉਤਾਰ ਮੀਆਂ, ਕਾਲੀ ਕੌਡੀ ਨਾ ਅਸਾਂ ਦੇ ਪਾਸ ਰਹੇਗੀ, ਸੀਗਾ ਬਲਖ ਬਖਾਰੇ ਸਰਦਾਰ ਮੀਆਂ, ਮੇਰੀ ਆਗਿਆ ਆਤਮਾ ਰਾਮ ਕੋਲੇ, ਜਿਵੇਂ ਕਹੇਗਾ ਕਰੂੰਗਾ ਕਾਲ ਮੀਆਂ। ਉਹ ਮੀਆਂ ਮੇਰੇ ਕੋਲੇ ਕੁਛ ਨਹੀਂ, ਮੇਰੇ ਨਾਲ ਵੀ ਚਲੇ ਗਏ, ਤੇਰਾ ਜਿਹੜਾ ਉਧਾਰ ਹੈ ਇਹ ਲੈ ਕੇ ਮੈਂ ਭੱਜਦਾ ਤੇ ਇਹ ਮੇਰਾ ਧਰਮ ਹੀ ਹੈ, ਤੂੰ ਕਿੰਨਾ ਮਾਲ ਮੈਨੂੰ ਉਧਾਰ ਦਿੱਤਾ, ਮੇਰੇ ਸਿਰ ਕਰਜ਼ਾ, ਮੈਨੂੰ ਆਪਦਾ ਨੌਕਰ ਰੱਖ ਲਾ, ਆਪਦਾ ਦਾਸ ਬਣਾ ਕੇ ਰੱਖ ਲਾ, ਕੋਈ ਮਹੀਨੇ ਦੇ ਪੈਸੇ ਅੰਗਲਾ ਵੀ ਜਦੋਂ ਮੇਰੇ ਪੈਸੇ ਲੈ ਗਏ ਉਦੋਂ ਮੈਨੂੰ ਛੱਡ ਦੀ, ਉਹਨਾਂ ਚਿਰ ਮੈਂ ਤੁਹਾਡਾ ਵਿਹਾਰ ਕਰੂੰਗਾ। ਤੁਲਾ ਕਹਿੰਦਾ ਭਾਈ ਹੋਰ ਫਿਰ ਤੇਰੇ ਕੀ ਹੱਦ ਵੱਧਦੀ ਹੈ, ਹੁਣ ਜਦੋਂ ਤੇਰੇ ਕੋਲ ਕੁਛ ਹੈ ਨਹੀਂ, ਮੇਰਾ ਨੌਕਰ ਰਹਿਤਾ, ਆ ਗਧੇ ਲੈ ਜਾ ਕਰ, ਇਹਨਾਂ 'ਤੇ ਮਿੱਟੀ ਲਿਆ ਕਰ, ਮਿੱਟੀ ਲਿਆ ਕੇ ਧੋਇਆ ਕਰ, ਫਿਰ ਰਲਾਇਆ ਕਰ,
ਬਾਕੀ ਮੇਰੇ ਘਰ ਦੇ ਵਿੱਚ ਵਿਹਾਰ ਹੈ। ਉਹ ਬਾਦਸ਼ਾਹ ਦਾ ਲੜੇ, ਬਾਦਸ਼ਾਹ ਨੂੰ ਇਹਦਾ ਇਸ਼ਕਲ ਦਾ ਪ੍ਰੇਮ ਹੈ, ਨਾ ਗਰੀਬ ਨੂੰ ਇਹਦਾ, ਨਾ ਬਾਦਸ਼ਾਹ ਨੂੰ ਇਹਦਾ, ਉਹਦਾ ਮਜਲੀ ਹੋ ਰਿਹਾ। ਹੁਣ ਬਾਦਸ਼ਾਹ ਦਾ ਲੜਕਾ ਇੱਕ ਤੁਲੇ ਘੁਮਿਆਰ ਦੇ ਘਰੇ ਨੌਕਰ ਬਣ ਕੇ ਇੱਕ ਮਿੱਟੀਆਂ ਲਿਆਉਂਦਾ ਤੇ ਗਧੇ ਲੱਗਦਾ, ਦੇਖਾਂ ਭਲਾ ਕੈਸੇ ਲੱਗਦਾ। ਜੇ ਕੁਛ ਕਰ ਜਾ ਦੇਣ ਲੈ ਤੁਮਰੇ ਪਾਸਾ, ਕੰਮ ਕਰਨ ਦੇ ਵਾਸਤੇ ਰਹਿਤਾ ਹਮਰਾ ਤਮਾਸਾ। ਚੱਲ ਗਏ ਕੁਹਾੜੇ ਮਜਲੂ ਵਿਚਾਰੇ ਤੇ ਪਿਆ ਦਿੱਤਾ ਰੁਦਰ ਤਾਂ, ਬਾਦਸ਼ਾਹ ਘੁਮਿਆਰਾਂ ਦੇ ਰਹੇ ਦੁਆਰੇ ਤੇ ਤੇਰੀਆਂ ਕੁਦਰਤਾਂ। ਕਹੀਏ ਕੀ ਬਾਤ ਨਾ ਕਹਿਣ ਜੋ ਕਰੀ ਉਹਨੇ ਚਿੱਤ ਜੂੰਝਦਾ, ਹੱਥ ਵਿੱਚ ਆਸ ਗਏ ਜਾਗ ਟੋਕਰੀਏ ਫਿਰੇ ਕੂੜਾ ਹੂੰਝਦਾ। ਪੋਰੀ ਪੋਰੀ ਕੀਤੀ ਕੱਟ ਕੱਟ ਪਾਵੀ ਨੇ ਔਲੀਆਂ ਤੇ ਵਰਤੀ, ਯੂਸਫ ਅਵਕਾ ਦਾ ਹੱਥ ਹੱਥ ਪਾਵੀ ਨੇ ਬੁਰੀ ਦਸ਼ਾ ਕਰਤੀ। ਸੁਲੇਮਾਨ ਜਾਮ ਬਾਵਾ ਪੱਤ ਚੋਕਰੀਏ ਬਹਿ ਕੇ ਪਾਲ ਪੂੰਝਦਾ, ਹੱਥ ਵਿੱਚ ਬਾਦਸ਼ਾਹ ਜਾਗ ਟੋਕਰੀਏ ਫਿਰੇ ਕੂੜਾ ਹੂੰਝਦਾ। ਉਹੀ ਵਿੱਚ ਜਾ ਕੇ ਰਾਂਝਣ ਵਿਚਾਰੇ ਨੇ ਸੀ ਚਲਾਈਆਂ ਮੱਝੀਆਂ, ਸਜਣਾ ਆਤਿਸ਼ੂ ਸ਼ਿਕ ਹਥਿਆਰੇ ਨੇ ਸੀਨੇ ਸਾਂਗਾ ਵੱਜੀਆਂ। ਪਰ ਦੇਸ਼ ਦੇ ਸਵਾਰੀ ਟੋਕਰੀਓ ਬਹਿ ਕੇ ਅੱਖਾਂ ਪੂੰਝਦਾ, ਹੱਥ ਵਿੱਚ ਆਸ ਗਏ ਡੱਗ ਟੋਕਰੀ ਫਿਰੇ ਕੂੜਾ ਹੂੰਝਦਾ। ਸ੍ਰੀ ਪਿੱਛੇ ਲਹਿਰ ਲਿਆਂਦੀ ਪੱਟ ਕੇ ਫਰਿਆਦ ਲੁਆਰ ਨੇ, ਇਸ ਨਾਲ ਸਿੱਟ ਤੇ ਪਹਾੜ ਕੱਟ ਕੇ ਕਹਿਤਾ ਦਿਲਦਾਰ ਨੇ। ਪਿੰਦੇ ਪਿੰਦੇ ਜਾਈਏ ਜੇ ਕਿਸੇ ਨੂੰ ਟੋਕਰੀ, ਉਹ ਕਿਤੇ ਉਹ ਗੜੂੰਜਦਾ, ਉਹ ਕਿਤੇ ਉਹ ਗੜੂੰਜਦਾ, ਹੱਥ ਵਿੱਚ ਆਸ ਕੇ ਠੱਗ ਟੋਕਰੀ ਉਹ ਫਿਰੇ ਕੂੜਾ ਹੂੰਜਦਾ। ਬਣੀ ਉਦਾਸ ਪੋਰਾ ਵਿੱਚ ਦਿਲ ਦੇ ਖੁਸ਼ੀਆਂ ਵਤਾਰੀਆਂ, ਅੱਗ ਜਦੋਂ ਲੈਣਾ ਸੰਗ ਨੇੜ ਮਿਲਦੇ ਉਹ ਟੁੱਟਣ ਬਿਮਾਰੀਆਂ। ਦੇਖਦੀ ਤੁਲੇ ਦੀ ਛੋਕਰੀ ਦਰਸ਼ ਕਰੇ ਕੂੰਜਦਾ, ਹੱਥ ਲੱਗ ਟੋਕਰੀ ਉਹ ਫਿਰੇ ਕੂੜਾ ਹੂੰਜਦਾ। ਹੋਵਦਾ ਹਜੀ ਯਾਰ ਦੇ ਦੁਆਰੇ ਤੇ ਮੱਕੇ ਤੇ ਮਦੀਨੇ ਦਾ, ਹੁੰਦੀ ਬਦਨਾਮੀ ਸੰਸਾਰ ਸਾਰੇ ਤੇ ਕੰਮ ਨੀ ਕਮੀਨੇ ਦਾ। ਬਾਦਸ਼ਾਹ ਤੂੰ ਆਤਮਾ ਕਰਾ ਜ ਨੌਕਰੀ, ਜਦੋਂ ਇਸ਼ਕ ਗੂੰਜਦਾ, ਜਦੋਂ ਇਸ਼ਕ ਗੂੰਜਦਾ, ਹੱਥ ਵਿੱਚ ਆਸ ਗਏ ਠੱਗ ਟੋਕਰੀ ਫਿਰੇ ਕੂੜਾ ਹੂੰਜਦਾ। ਚੱਲ ਗਏ ਕੁਹਾੜੇ ਮਜਨੂੰ ਵਿਚਾਰੇ ਤੇ ਪਿਆ ਦਿੱਤਾ ਰੁਦਰਤਾ, ਉਹ ਬਾਦਸ਼ਾਹ ਘੁਮਿਆਰਾਂ ਦੇ ਰਹੇ ਦੁਆਰੇ ਤੇ ਤੇਰੀਆਂ ਕੁਦਰਤਾਂ। ਕਹੀਏ ਕੀ ਬਾਤ ਨਾ ਕਹਿਣ ਜੋਕਰੀ ਐਵੇਂ ਚਿੱਪ ਜੂੰਝਦਾ, ਹੱਥ ਵਿੱਚ ਆਸ਼ਕ ਉਠਾ ਕੇ ਟੋਕਰੀ ਫਿਰੇ ਕੂੜਾ ਹੂੰਜਦਾ। ਪੋਰੀ ਪੋਰੀ ਕੀਤੀ ਕੱਟ ਕੱਟ ਭਾਵੀ ਨੇ ਔਲੀਆਂ ਤੇ ਵਰਤੀ, ਯੂਸਫ ਵਕਾਤਾ ਹੱਟ ਹੱਟ ਭਾਵੀ ਨੇ ਬੁਰੀ ਦਸ਼ਾ ਕਰਤੀ। ਸੁਲੇਮਾਨ ਜਾਮਦਾ ਹੈ ਕੱਠ ਝੋਕਰੀ ਬਹਿ ਕੇ ਪੜਪੂੰਜਦਾ, ਹੱਥ ਵਿੱਚ ਆਸ਼ਕ ਉਠਾ ਕੇ ਟੋਕਰੀ ਫਿਰੇ ਕੂੜਾ ਹੂੰਜਦਾ। ਉਹੀ ਵਿੱਚ ਜਾ ਕੇ ਰਾਂਝਣ ਵਿਚਾਰੇ ਨੇ ਸੀ ਚਰਾਈਆਂ ਮੱਝੀਆਂ, ਅੱਡੋ ਅੱਡੀ ਖਰਕਾਨੇ ਨਾ ਯੋਗੀਆਂ ਦੇ ਆਸ਼ਕਾਂ ਦੇ। ਰੋਹੀ ਵਿੱਚ ਜਾ ਕੇ ਰਾਂਝਣ ਵਿਚਾਰੇ ਨੇ ਸੀ ਚਰਾਈਆਂ ਮੱਝੀਆਂ, ਸੈਦੇ ਨਾਲ ਵਿਆਹ ਦੀ ਸ਼ੂਸ਼ਕ ਹਥਿਆਰੇ ਨੇ ਸੀਨੇ ਸਾਂਗਾਂ ਵੱਜੀਆਂ। ਵਿੱਚ ਪ੍ਰਦੇਸ਼ ਦੇ ਸਹਾਰੀ ਚੋਕਰੀ ਬੈਠਾ ਅੱਖਾਂ ਪੂੰਜਦਾ, ਹੱਥ ਵਿੱਚ ਆਸ਼ਕ ਵਿਖਾ ਕੇ ਟੋਕਰੀ ਫਿਰੇ ਕੂੜਾ ਹੂੰਜਦਾ। ਸ੍ਰੀ ਪਿੱਛੇ ਨਹਿਰ ਲਿਆਂਦੀ ਪੱਟ ਕੇ ਫਰਿਆਦ ਲੁਹਾਰ ਨੇ, ਉਹ ਫਰਿਆਦ ਸੀ ਜਿਹੜਾ ਮਿਸਤਰੀਆਂ ਦਾ ਲੜਕਾ ਸੀ ਲੁਹਾਰਾਂ ਦਾ, ਤੇ ਕਿਸੇ ਬਾਦਸ਼ਾਹ ਦਾ ਮੰਦਿਰ ਬਣਿਆ ਸੀ, ਉਹ ਮੰਦਿਰ ਦੀ ਮੁਰੰਮਤੀ ਕਰਨ ਵਾਸਤੇ ਚਲੇ ਗਏ, ਮਿਸਤਰੀਆਂ ਦੇ ਨਾਲ ਉਹ ਲੜਕਾ ਚਲਿਆ ਗਿਆ ਫਰਿਆਦ। ਉਹ ਬਾਦਸ਼ਾਹ ਦੀ ਲੜਕੀ ਜਿਹੜੀ ਸ੍ਰੀ ਸੀ, ਉਸ ਮੰਦਿਰ ਦੇ ਵਿੱਚ ਉਹਦੀ ਫੋਟੋ ਬਣਾਈ ਸੀ। ਜਦੋਂ ਉਹ ਫਰਿਆਦ ਨੇ ਉਹਦੀ ਫੋਟੋ ਵੀ ਚੱਕਿਆ, ਐਸੀ ਕੁਦਰਤ ਨਾਲ ਉਹ ਚਲਕ ਵੱਜੀ, ਉਹ ਮਿਸਤਰੀਆਂ ਨੂੰ ਕਹਿੰਦਾ ਵੀ ਆਹ ਫੋਟੋ ਕਿਸ ਕੀ ਹੈ, ਆਦੇ ਮੀਆਂ ਇਹ ਤਾਂ ਫੋਟੋ ਬਾਦਸ਼ਾਹ ਦੀ ਲੜਕੀ ਜਿਹੜੀ ਸ੍ਰੀ ਹੈ ਨਾ, ਉਸ ਦੀ ਫੋਟੋ ਹੈ। ਉਹਦਾ ਬਸ ਫਿਰ ਮੇਰੀ ਤਾਂ ਮੁਰੰਮਤੀ ਹੋ ਗਈ, ਮੈਂ ਤਾਂ ਟੀਪ ਕਰ ਚੁੱਕਿਆ, ਲੀਨ ਹੋ ਗਿਆ, ਬਸ ਪਈ ਮਹਿਲਾਂ ਦੇ ਵਿੱਚ ਰਹਿੰਦੀ ਹੈ, ਮਹਿਲਾਂ ਦੇ ਹੇਠਾਂ ਖੜਨ ਲੱਗਿਆ। ਫਿਰ ਬਾਂਜੀ ਨੂੰ ਕਹਿ ਕੇ ਉਹਨੇ ਬੁਲਾਇਆ, ਉਹਨੇ ਆਖਿਆ ਵੀ ਟਾਲੀਏ ਪਾਲੀ, ਜੇ ਮੇਰਾ ਆਸ਼ਕਾ ਮੇਰੇ ਪਿਓ ਦੇ ਦੇਸ਼ ਵਿੱਚ ਘਾਹ ਪੈ ਗਿਆ, ਮੀਂਹ ਨੂੰ ਪਿਆ ਇੱਥੇ ਨਹਿਰ ਪੱਟ ਕੇ ਲਿਆ ਦੇ। ਤੇ ਪਹਾੜੀਆਂ ਚੜਦੀਆਂ ਨਾ ਤਾਂ ਵੱਡੇ ਵੱਡੇ ਪਹਾੜ, ਪੇਸਾ ਲੈ ਕੇ ਉੱਥੋਂ ਵੱਢਣ ਲੱਗਿਆ ਪਹਾੜ ਨੂੰ, ਵੱਢ ਵੱਢ ਕੇ ਨਹਿਰ ਲਿਜਾਊ।
ਆਸ਼ਕਾਂ ਦੀ ਮਜ਼ਲ ਤੋਂ ਇੰਨੀ ਹੈ। ਇਸੇ ਨਾਲ ਸਿੱਟ ਤੇ ਪਹਾੜ ਕੱਟ ਕੇ ਕਹਿਤਾ ਦਿਲਦਾਰ ਨੇ ਬਿੰਦੇ ਬਿੰਦੇ ਜਾਈਏ ਜੇ ਕਿਸ ਖੋਪਰੀ ਕਿਤੇ ਉਹ ਗਰੂੰਜ ਦਾ ਹੱਥ ਵਿੱਚ ਅਸ਼ਕ ਉਠਾ ਕੇ ਟੋਕਰੀ ਫਿਰ ਕੂੜਾ ਹੁੰਝਦਾ ਹੁੰਦਾ ਨੀ ਉਦਾਸ ਘੋੜਾ ਵਿੱਚ ਦਿਲ ਦੇ ਖੁਸ਼ੀਆਂ ਹਟਾਰੀਆਂ। ਉਹ ਤਾਂ ਗੱਲ ਹੀ ਨਸ ਗਈ ਮੇਰੇ ਪਿਓ ਦਾ ਦੇ ਸੀ ਜਾਂ ਮੈਂ ਬਾਦਸ਼ਾਹ ਦਾ ਲੜਕਾ ਸੀ ਮੈਂ ਪ੍ਰਦੇਸ਼ ਚ ਲੋਕ ਹੋ ਗਿਆ ਨਹੀਂ ਆ ਕੇ ਜਦੋਂ ਨੈਣਾ ਸਿੰਘ ਨੈਣ ਮਿਲਣ ਦੇ ਪੁੱਟਣ ਬਿਮਾਰੀਆਂ ਯੋਗੀ ਲੋਕ ਜੰਗਲ ਦੇ ਵਿੱਚ ਬੈਠੇ ਰਹਿੰਦੇ ਆ ਨਾ ਉੱਥੇ ਅੰਨ ਨਾ ਪਾਣੀ ਨਾ ਕੋਈ ਬੰਦਾ ਪਰਿੰਦਾ ਉਹ ਕਿਉਂ ਖੁਸ਼ ਹੋ ਜਾਂਦੇ ਆ। ਭਗਵਾਨ ਦਾ ਜਦੋਂ ਫੋਟੋ ਦਾ ਦਰਸ਼ਨ ਹੋ ਜਾਂਦਾ ਫਿਰ ਸਾਰੀਆਂ ਮੁਸੀਬਤਾਂ ਭੁੱਲ ਜਾਂਦੀਆਂ। ਆ ਕੇ ਜਦੋਂ ਨੈਣਾ ਸਿੰਘ ਨੈਣ ਮਿਲਦੇ ਟੁੱਟਣ ਬਿਮਾਰੀਆਂ ਵੇਖਦਾ ਹੈ ਫਿਰਦੀ ਤੁਲੇ ਦੀ ਛੋਕਰੀ ਦਰਸ਼ ਕਰੇ ਕੂੰਜਦਾ ਹੱਥ ਵਿੱਚ ਆਸ਼ਕ ਉਠਾ ਕੇ ਟੋਕਰੀ ਫੜੇ ਕੂੜਾ ਹੁੰਝਦਾ ਹੋਮਦਾ ਹਾਜੀ ਯਾਰ ਦੇ ਦੁਆਰੇ ਤੇ ਮੱਕੇ ਤੇ ਮਦੀਨੇ ਦਾ ਮੁਸਲਮਾਨਾਂ ਦਾ ਯਾਰ ਦਾ ਦੁਆਰਾ ਸਮਝਿਆ ਵੀ ਇੱਥੇ ਹੱਜ ਆ ਮੱਕੇ ਦਾ। ਉਹ ਕਹਿੰਦਾ ਉਹਦਾ ਰੱਬ ਨੀ ਰੁਸਦਾ ਰੱਬ ਦੀ ਸੌਂ ਜਿਹਨੂੰ ਯਾਰ ਮਿਲਾਉਣੇ ਦਾ ਚੱਜ ਉਹ ਤਾਂ ਰਾਤ ਮੱਕੇ ਦੀ ਕਿਉਂ ਪਾਵੇ ਘਰੇ ਬੈਠਿਆ ਜਿਹਦਾ ਹੱਜ ਹੋਵੇ ਉਹਨੂੰ ਮੱਕੇ ਜਾਣ ਦੀ ਕੀ ਲੋੜ ਹੈ ਘਰੇ ਜਿਹਦਾ ਮੱਕੇ ਦਾ ਹੱਜ ਹੁੰਦਾ। ਹੋਮਦਾ ਹੱਜ ਯਾਰ ਦੇ ਦੁਆਰੇ ਤੇ ਮੱਕੇ ਤੇ ਮਦੀਨੇ ਦਾ ਹੁੰਦੀ ਬਦਨਾਮੀ ਸੰਸਾਰ ਸਾਰੇ ਤੇ ਕੰਮ ਨਿਕਮੀਨੇ ਦਾ ਪਰ ਬਾਦਸ਼ਾਹ ਤੋਂ ਆਤਮੀਆਂ ਕਰਾ ਦੇ ਨੌਕਰੀ ਜਦੋਂ ਇਸ਼ਕ ਗੂੰਜਦਾ ਹੱਥ ਵਿੱਚ ਬਾਦਸ਼ਾਹ ਉਠਾ ਕੇ ਟੋਕਰੀ ਫੇਰੇ ਕੂੜਾ ਹੁੰਝਦਾ ਐਸਾ ਹਾਲਤ ਉਹਦੀ ਹੋ ਗਈ। ਤਾਂ ਹੋਰ ਵਿਹਾਰ ਦੇ ਨਾਲ ਸੂਚਨਾ ਆਇਆ ਤੁਲੇ ਦਾ ਕੰਮ ਉਹ ਮੀਆਂ ਹਾਂਜੀ ਮੇਰੀ ਸਮਝ ਆ ਕੇ ਸਰਾਵਣ ਦਾ ਮਹੀਨਾ ਆ ਗਿਆ ਹਮਾਰੇ ਘਰੇ ਮੱਝੀਆਂ ਬਹੁਤ ਜ਼ਿਆਦਾ ਇਹ ਮੱਝੀਆਂ ਵੀ ਚਾਰ ਕੇ ਲਿਆ ਕਰ ਮਹਾਰਾਜ ਜਿਵੇਂ ਤੁਹਾਡਾ ਹੁਕਮ ਹੋਏ ਮੀਆਂ ਜੀ ਮੈਂ ਤਾਂ ਤੁਹਾਡਾ ਨੌਕਰ ਹਾਂ ਉਸੇ ਤਰ੍ਹਾਂ ਹੀ ਕਰ ਸਕਦਾ ਬਸ ਫਿਰ ਮੱਝੀਆਂ ਲੈ ਜਾ ਕਰਕੇ ਇਹਨਾਂ ਨੂੰ ਚਾਰ ਲਿਆ ਕਰ ਮੱਝੀਆਂ ਚਾਰਨੇ ਕਰਕੇ ਮਹੀਵਾਲ ਵਜਿਆ ਉਹਦਾ ਨਾਮ ਤਾਂ ਜਿਤ ਵੇਖ ਸੀ ਮਹੀਆਂ ਵਾਲਾ ਕਹਿ ਦੇ ਚਾਹੇ ਮਹੀਵਾਲ ਕਹਿ ਦੇ ਤੁਲਾ ਉਹਦਾ ਨਾਂ ਹੀ ਉਹ ਰੋਜ਼ ਮੱਝੀਆਂ ਲਿਜਾਣ ਲੱਗਾ ਮੇਹੀ ਵਾਲੀ ਉਹ ਮਹੀਆਂ ਵਾਲਿਆ ਉਹ ਮਹੀਵਾਲ ਮਹੀਆਂ ਯਾਦ ਤੁਲੇ ਆ ਗਿਆ ਤੂੰ ਛੱਡਦਾ ਨਹੀਂ ਤਾਂ ਰੋਹੀ ਜਾ ਕੇ ਮੱਝੀਆਂ ਚਲਾਉਂਦਾ ਜਿਹੜਾ ਇਸ਼ਕ ਹੈ ਇਸ਼ਕ ਬੜਿਆਂ ਬੜਿਆਂ ਨੂੰ ਫਾਹੀ ਪਾਉਂਦਾ ਜਿਹੜੀ ਮੱਛੀ ਹੈ ਉਹਨੂੰ ਰਸਲਾਂ ਦਾ ਜੀਵ ਦਾ ਰਸ ਹੈ ਕੁੰਡੀ ਦੇ ਨਾਲ ਮਰ ਜਾਂਦੀ ਹੈ ਬਾਕੀ ਜਿਹੜਾ ਭਮਰਾ ਹੈ ਉਹ ਫੁੱਲ ਤੇ ਬਹਿੰਦਾ ਵਿੱਚ ਬੰਦ ਹੋ ਜਾਂਦਾ ਹੈ ਜਿਹੜੇ ਪਤੰਗ ਹੈ ਉਹ ਲਾਟ ਦੇ ਉੱਤੇ ਮੱਚ ਜਾਂਦੇ ਹੈ ਇੱਕ ਧਰਿਆ ਤੁਲੇ ਦੇ ਨਾਮ ਮਹੀਵਾਲ ਜੀ ਤੂੰ ਮਹੀਆਂ ਚਾਰ ਕੇ ਮਹੀਵਾਲ ਉਹਦੇ ਲਿਆਉਂਦਾ ਦੇਖਾਂ ਭਲਾ ਕੈਸੀ ਕਰ ਮਿੱਟੀ ਬਣੀ ਕਰਨੇ ਕੰਮ ਕਰਾਉਣਾ ਰਾਜੇ ਵਾਂਗੂ ਮੁਗਲ ਤੋਂ ਮੱਝੀਆਂ ਲੱਗੇ ਚਰਾਉਣਾ ਲਗਨ ਦਾ ਕਰ ਹੱਥ ਮੈਂ ਬੁਹਾਰੀਏ ਤੜਕੇ ਸੰਬਰ ਦਾ ਦੁਕਾਲ ਸਾਰੀਏ ਤੜਕੇ ਸੰਬਰ ਦਾ ਦੁਕਾਲ ਸਾਰੀਏ ਸੋਹਣੀ ਪਿੱਛੇ ਅੱਗ ਬਣ ਗਿਆ ਕਾਲ ਜੀ ਸੋਹਣੀ ਪਿੱਛੇ ਅੱਗ ਬਣ ਗਿਆ ਕਾਲ ਜੀ ਤਾਰੇ ਆਤ ਲੈਣ ਨਾਮ ਮੇਗੀ ਵਾਲ ਜੀ ਤਾਰੇ ਆਤ ਲੈਣ ਨਾਮ ਮੇਗੀ ਵਾਲ ਜੀ ਸੋਹਣੀ ਪਹਿਲਾਂ ਪਾਵੇ ਸਾਵਣ ਚ ਮੋਰ ਜੇ ਸੋਹਣੀ ਪਹਿਲਾਂ ਪਾਵੇ ਸਾਵਣ ਚ ਮੋਰ ਜਿਉ ਰੱਖਦਾ ਨਿਗਾਹ ਚ ਚੰਦ ਨੂੰ ਚਕੋਰ ਜਿਉ ਮਾਰਦੀ ਲਾਗ ਸ਼ਿਕ ਚਾਲ ਜੀ ਮਾਰਦੀ ਲਾਗ ਸ਼ਿਕ ਚਾਲ ਜੀ ਤਾਰਿਆ ਤੁਲੇਨ ਨਾਮ ਮੇਗੀ ਵਾਲ ਜੀ ਤਾਰਿਆ ਤੁਲੇਨ ਨਾਮ ਮੇਗੀ ਵਾਲ ਜੀ ਉਹ ਸੋਨੇ ਦਾ ਵਿਸ਼ਾ ਹੁੰਦਾ ਹੈ ਕੁਰੰਗਾਂ ਨੂੰ ਸਾੜ ਸਾੜੀ ਸ਼ਮਾ ਸਿੱਟ ਦੇ ਪਤੰਗਾਂ ਨੂੰ ਸਾੜ ਸਾੜੀ ਸ਼ਰਮਾ ਸਿੱਟ ਦੇ ਪਤੰਗਾਂ ਨੂੰ ਦੇਖਦੇ ਸਰੂਪ ਲਾਲ ਜੀ ਤਾਰਿਆ ਤੁਲੇ ਨੇ ਨਾਮ ਮੇਗੀ ਵਾਲ ਜੀ ਤਾਰਿਆ ਤੁਲੇ ਨੇ ਨਾਮ ਮੇਗੀ ਵਾਲ ਜੀ ਫੁੱਲੇ ਉੱਤੇ ਆ ਕੇ ਪੌਰ ਮੋਇਆ ਜਲਦਾ ਫੁੱਲੇ ਉੱਤੇ ਆ ਕੇ ਪੌਰ ਮੋਇਆ ਜਲਦਾ ਪਾਂਜੇ ਵਿੱਚ ਹਾਰੇ ਦੇ ਪਰੋਇਆ ਜਾਂਦਾ ਹੈ ਇੱਕ ਇੱਕ ਵਿਸ਼ਾ ਦੇ ਲਤਾਨ ਦਾਲ ਜੀ ਇੱਕ ਇੱਕ ਵਿਸ਼ਾ ਦੇ ਲਤਾਨ ਦਾਲ ਜੀ ਤਾਰਿਆ ਤੁਲੇ ਨੇ ਨਾਮ ਮੇਗੀ ਵਾਲ ਜੀ ਤਾਰਿਆ ਤੁਲੇ ਨੇ ਨਾਮ ਮੇਗੀ ਵਾਲ ਜੀ ਕੁੰਡੀ ਮੂੰਹ ਚ ਪਾਵੇ ਜਾਣੇ ਨਾ ਭਵਿੱਖ ਨੂੰ ਰਸਨਾ ਦਾ ਸਵਾਦ ਮਾਰਦਾ ਹੈ ਮਿੱਖ ਨੂੰ ਰਸਨਾ ਦਾ ਸਾਧ ਮਾਰਦਾ ਏ ਮਿੱਖ ਨੂੰ ਖਾਣੇ ਆਈ ਕਿਸੇ ਦੀ ਤਰ੍ਹਾਂ ਦੀ ਦਾਲ ਜੀ ਤਾਰਿਆ ਤੁਲੇ ਨੇ ਨਾਮ ਮੇਗੀ ਵਾਲ ਜੀ
ਤਾਰਿਆ ਤੇ ਨਾਮ ਮੇਗੀ ਵਾਲੀ ਕੰਮ ਚਾਂਦੀ ਛੱਤ ਆ ਕੇ ਪਾਉਂਦੇ ਚੇਰ ਤੇ ਕਾਗਤਾਂ ਦੀ ਹਸਨੀ ਕਰਿਆਉਂਦੇ ਚੇਰ ਤੇ ਆਮ ਦਮ ਤੰਗ ਹੋ ਤਾਂ ਕਰਾਲ ਜੀ ਤਾਰਿਆ ਤੇ ਨਾਮ ਮੇਗੀ ਵਾਲੀ ਤਾਰਿਆ ਤੇ ਨਾਮ ਮੇਗੀ ਵਾਲੀ ਆਸ਼ਕਾਂ ਦਾ ਵਿਸ਼ਾ ਦੇਖਣਾ ਮਸ਼ੂਕ ਜੀ ਘਰ ਬਾਰ ਦਿੰਦੇ ਨੇ ਮਗਰ ਫੂਕ ਜੀ ਤਮਾ ਦਾਰ ਇੱਤ ਕਰ ਦੇਖ ਲਾਲ ਜੀ ਤਾਰਿਆ ਤੇ ਨਾਮ ਮੇਗੀ ਵਾਲੀ ਤਾਰਿਆ ਤੇ ਨਾਮ ਮੇਗੀ ਵਾਲੀ ਉਹਨੂੰ ਤਾਂ ਪਤਾ ਲੱਗ ਗਿਆ ਲੱਗਣ ਕਈਆਂ ਨੂੰ ਰੋਹੀ ਚਰਾਣ ਦੇ ਲਿਜਾ ਕੇ ਮਈਆਂ ਨੂੰ ਰੋਹੀ ਤੇ ਚਰਨ ਦਾ ਲਿਜਾ ਕੇ ਮਈਆਂ ਨੂੰ ਇਸੇ ਤਰ੍ਹਾਂ ਨੰਗੇ ਹਾਲ ਤੇ ਸਿਆਲ ਜੀ ਤਾਰਿਆ ਤੇ ਨਾਮ ਮੇਗੀ ਵਾਲੀ ਤਾਰਿਆ ਤੇ ਨਾਮ ਮੇਗੀ ਵਾਲੀ ਉਹ ਵੀਰ ਚੰਦਾ ਇਸ਼ਕ ਖੰਡਾ ਦੇ ਬੋਟੀਆਂ ਇੱਕ ਦਿਨ ਸੋਹਣੀ ਲੈ ਕੇ ਆ ਗਈ ਰੋਟੀਆਂ ਨੌਕਰ ਲੱਗੇ ਨੂੰ ਹੋ ਗਏ ਬਾਰਾਂ ਸਾਲ ਜੀ ਉਹ ਨੌਕਰ ਲੱਗੇ ਨੂੰ ਹੋ ਗਏ ਬਾਰਾਂ ਸਾਲ ਜੀ ਤਾਰਿਆ ਤੇ ਨਾਮ ਮੇਗੀ ਵਾਲੀ ਤਾਰਿਆ ਤੇ ਨਾਮ ਮੇਗੀ ਵਾਲੀ।